ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਂਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਏ ਊਧਮ ਸਿੰਘ ਦਾ ਨਾਮ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਤੇ ਉਸ ਮੁਲਕ ਦਾ ਆਪੇ ਦੱਸੋ ਕੀ ਬਣਨਾ ਜਿਸ ਚੱਲਦੀ ਹੈ ਸਦਾ ਜਨਾਨੀਆਂ ਦੀ। ਸੋ ਪਿਛਲੇ ਸਾਲ ਮੇਰੀ ਇੰਟਰਵਿਊ ਕੀਤੀ ਇੱਥੇ ਦੂਰਦਰਸ਼ਨ ਵਾਲਿਆਂ ਨੇ, ਕਹਿੰਦੇ ਕਿ ਤੁਸੀਂ ਬਾਹਰ ਰਹਿੰਦੇ ਹੋ, ਕਿੰਨੇ ਸਾਲ ਹੋ ਗਏ? ਮੈਂ ਕਿਹਾ ਜੀ 23 ਸਾਲ। ਕਹਿੰਦੇ ਪੰਜਾਬ ਤੁਹਾਨੂੰ ਯਾਦ ਹੈ? ਮੈਂ ਉਹਨੂੰ ਦੋ ਚਾਰ ਲਾਈਨਾਂ ਸੁਣਾਈਆਂ ਸੀ ਕਿ ਕੱਲ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਪਹਿਰ ਦੇ ਤੜਕੇ, ਚਾਰ ਛਪੇਰੇ ਨਜ਼ਰ ਮੈਂ ਮਾਰੀ ਪਿੰਡ ਦੀ ਫਿਰਨੀ ਉੱਤੇ ਖੜਕੇ, ਜਿੱਥੇ ਸੀ ਮੈਂ ਤੁਰਨਾ ਸਿੱਖਿਆ, ਪਿਓ ਆਪਣੇ ਦੀ ਉਂਗਲੀ ਫੜਕੇ, ਨਾ ਉਹ ਛੱਪੜ ਨਾ ਉਹ ਪਿੱਪਲ, ਨਾ ਕਿਧਰੇ ਕੋਈ ਨਲਕਾ ਖੜਕੇ, ਕਿੱਥੇ ਮਾਂ ਤੇਰੇ ਸੂਤ ਗਲੋਟੇ, ਕਿੱਧਰ ਗਏ ਅੱਜ ਤੇਰੇ ਚਰਖੇ, ਬੜੇ ਚਿਰਾਂ ਦਾ ਭੁੱਖਾ ਹਾਂ ਮੈਂ, ਲਿਆ ਰੋਟੀ ਤੇ ਮੱਖਣੀ ਧਰ ਕੇ, ਜਿਹੜੀ ਅੱਜ ਪਕਾਈ ਧੁੱਪੇ, ਤੂੰ ਮੰਜੇ ਦਾ ਓਹਲਾ ਕਰਕੇ, ਤੌੜੀ ਵਾਲਾ ਦੁੱਧ ਲਿਆ ਦੇ, ਲਾਲ ਹੁੰਦਾ ਸੀ ਜੋ ਕੜ ਕੜ ਕੇ, ਉਸ ਮਧਾਣੀ ਦੀ ਮੈਂ ਗੂੰਜ ਨੂੰ ਤਰਸਾਂ, ਪੈਂਦੀ ਸੀ ਜੋ ਤੜਕੇ ਤੜਕੇ, ਅੱਕ ਗਿਆ ਮੈਂ ਥੱਕ ਗਿਆ ਮੈਂ, ਦੇਖੀਆਂ ਬਹੁਤ ਕਮਾਈਆਂ ਕਰਕੇ, ਪਰ ਹੁਣ ਮਾਏ ਮੈਂ ਸੌਣਾ ਚਾਹੁੰਦਾ ਤੇਰੀ ਗੋਦੀ ਵਿੱਚ ਸਿਰ ਧਰ ਕੇ, ਹੁਣ ਮਾਏ ਮੈਂ ਸੌਣਾ ਚਾਹੁੰਦਾ ਤੇਰੀ ਗੋਦੀ ਵਿੱਚ ਸਿਰ ਧਰ ਕੇ, ਮਾਂ ਦੇ ਪੈਰਾਂ ਹੇਠ ਜੰਨਤ, ਮੁੜ ਆਇਆ ਮੈਂ ਚੰਦ ਤੇ ਚੜ ਕੇ, ਪਰ ਮਾਂ ਦਾ ਰੁਤਬਾ ਮੱਖਣ ਬਰਾੜਾ, ਮਿਲਦਾ ਜੋਬਨ ਗਹਿਣੇ ਧਰ ਕੇ, ਮਿਲਦਾ ਜੋਬਨ ਗਹਿਣੇ ਧਰ ਕੇ। ਇਸ ਤਰ੍ਹਾਂ ਦੀਆਂ ਚੀਜ਼ਾਂ ਮੈਂ ਲਿਖਣ ਦੀ ਕੋਸ਼ਿਸ਼ ਕਰਦਾ, ਥੋੜਾ ਬਹੁਤਾ ਸੱਚ ਲਿਖਦਾ। ਮੈਂ ਨਹੀਂ ਲਿਖਦਾ ਤੇਰੀ ਲੱਤ ਸੋਹਣੀ ਨਹੀਂ, ਤੇਰਾ ਗਿੱਟਾ ਸੋਹਣਾ ਨਹੀਂ, ਕੋਈ ਕੁਛ ਲਿਖੀ ਜਾਂਦਾ। ਸੋ ਤੁਸੀਂ ਮੇਰਾ ਗੀਤ ਸੁਣਿਆ ਹੋਣਾ, ਉਹਦੇ ਤੇ ਬੈਨ ਲੱਗ ਗਿਆ ਸੀਗਾ। ਇੱਕ ਦਿਨ ਭਗਤ ਸਰਾਭਾ ਬੋਲੇ ਬਹਿ ਕੇ ਨੇਤਾ ਜੀ ਦੇ ਕੋਲੇ, ਹੰਝੂ ਰਾਜਗੁਰੂ ਨੇ ਡੋਲੇ, ਰੂਹ ਨੂੰ ਚੈਨ ਨਾ ਆਉਂਦੀ ਏ, ਇਹ ਚੋਰਾਂ ਦੇ ਵਸ ਪੈ ਕੇ ਭਾਰਤ ਮਾਂ ਕਰ ਲਾਉਂਦੀ ਏ, ਅਸੀਂ ਸ਼ਹੀਦੀਆਂ ਪਾ ਕੇ ਕੱਢਿਆ ਗੋਰੇ ਪਾਪੀ ਨੂੰ, ਹੈ ਕ੍ਰੈਡਿਟ ਮਿਲ ਗਿਆ ਹੋਏ ਚਰਖੇ ਤੇ ਲਾਠੀ ਨੂੰ, ਅਨਪੜ੍ਹ ਭੋਲੀ ਜਨਤਾ ਵੀ ਗੁਣ ਉਹਦੇ ਹੀ ਗਾਉਂਦੀ ਹੈ, ਚੋਰਾਂ ਦੇ ਵਸ ਪੈ ਕੇ ਭਾਰਤ ਮਾਂ ਕਰ ਲਾਉਂਦੀ ਹੈ। ਇੱਕ ਗੀਤ ਹੋਰ ਮੇਰਾ ਆਉਣ ਵਾਲਾ, ਉਹਦੇ ਤੇ ਮੈਨੂੰ ਪਤਾ ਵੀ ਬੈਨ ਹੀ ਲੱਗ ਜਾਣਾ। ਜਦੋਂ ਸਾਡੇ ਲੀਡਰ ਸਾਹਿਬਾਨ ਜਾਂਦੇ ਨੇ ਸਾਡੇ ਸ਼ਹੀਦਾਂ ਦੀ ਸਮਾਧ ਦੇ ਉੱਤੇ ਤੇ ਉਹਦੇ ਚ ਫੁੱਲ ਚਾੜਦੇ ਨੇ, ਸਾਲ ਬਾਅਦ ਆਪਾਂ ਪ੍ਰੋਗਰਾਮ ਫੰਕਸ਼ਨ ਬਣਾਉਂਦੇ ਨੇ ਉਹਨਾਂ ਦਾ ਜਨਮ ਦਿਨ ਕਹੋ ਜਾਂ ਸ਼ਹੀਦੀ ਦਿਨ, ਤਾਂ ਉਹ ਸ਼ਹੀਦ ਦੀ ਆਵਾਜ਼ ਹੈ ਕਿ ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਿਕਾਰ ਸ਼ਹੀਦਾਂ ਦੇ, ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਿਕਾਰ ਸ਼ਹੀਦਾਂ ਦੇ, ਪਰ ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ, ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ। ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜ੍ਹਾ ਚੱਲੇ, ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜ੍ਹਾ ਚੱਲੇ, ਝੂਠੀਆਂ ਖਾ ਕੇ ਕਸਮਾਂ ਫੋਕ ਕੇ ਨਾਰੇ ਲਾ ਚੱਲੇ, ਕੀ ਕਦੇ ਜਾ ਕੇ ਵੇਖੇ ਆ ਘਰ ਬਾਰ ਸ਼ਹੀਦਾਂ ਦੇ, ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ, ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ। ਕਿਉਂ ਨੀ ਬਾਪ ਵਰਜਦਾ ਬੇਬੇ, ਕਿਉਂ ਸਮਝਾਉਂਦੀ ਨੀ, ਕਿਉਂ ਆਤਮਾ ਥੋਡੀ ਤੁਹਾਨੂੰ ਲਾਹਣਤ ਪਾਉਂਦੀ ਨੀ, ਕਫਨ ਵੇਚ ਕੇ ਖਾ ਲੇ ਤੇ ਹਥਿਆਰ ਸ਼ਹੀਦਾਂ ਦੇ, ਪਰ ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ। ਅਖੀਰ ਤੇ ਜਾ ਕੇ ਮੈਂ ਲਿਖਿਆ ਵੀ ਕਹਿੰਦਾ ਇੱਕ ਤਰੀਕਾ ਸੀਗਾ ਮੇਰਾ ਮਾਣ ਵਧਾ ਜਾਂਦਾ, ਆ ਫੁੱਲ ਹੀ ਆਪਣੇ ਪੈਸਿਆਂ ਦੇ ਕਿਤੇ ਲੈ ਕੇ ਆ ਜਾਂਦਾ। ਉਹ ਵੀ ਕਹਿੰਦੇ ਕਲੱਬ ਵਾਲਿਆਂ ਤੋਂ ਫੜ ਕੇ ਪਾ ਦਿੰਦੇ, ਕਹਿੰਦੇ ਸਤਿ ਸ੍ਰੀ ਅਕਾਲ ਜੀ। ਸੋ ਕੋਸ਼ਿਸ਼ ਕਰਦੇ ਹਾਂ ਥੋੜਾ ਬਹੁਤਾ ਸੱਚ ਲਿਖਿਆ ਜਾਵੇ। ਲਓ ਹੁਣ ਤੁਹਾਡੇ ਵੱਲ ਆਉਣਾ, ਮੈਂ ਸਿਰਫ 5 ਮਿੰਟ ਲਵਾਂਗਾ ਤੁਹਾਡੇ ਜੀ, ਬੜਾ ਨਹੀਂ। ਸੋ ਇੱਕ ਮੇਰਾ ਗੀਤ ਜਿਹੜਾ ਹਜੇ ਰਿਕਾਰਡ ਨਹੀਂ ਹੋਇਆ, ਵੈਸੇ ਗਾਉਣ ਵਾਲੇ ਬਹੁਤ ਜਾਣੇ ਗਾਉਣ ਲੱਗ ਗਏ ਨੇ। ਵਿਆਹ ਅੱਜ ਕੱਲ੍ਹ ਆਪਾਂ ਮੈਰਿਜ ਪੈਲਸਾਂ ਦੇ ਵਿੱਚ ਕਰਨ ਲੱਗ ਗਏ ਹਾਂ, ਬੈਂਕਟ ਹਾਲਾਂ 'ਚ ਕਰਨ ਲੱਗ ਗਏ ਹਾਂ, ਲੇਕਿਨ ਜੋ ਘਰੇ ਵਿਆਹ ਹੁੰਦਾ ਉਹਦੀ ਤਸਵੀਰ ਹੈ ਇੱਕ। ਕੋਇਲ ਕੂਕਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ ਚੋਂ, ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਤੇ ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੋਆ ਨਿਕਲਦਾ, ਨਿਕਲਦਾ ਕਦੇ ਨਹੀਂ ਨਿਕਲਦਾ। ਕਹਿੰਦਾ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੋਆ ਨਿਕਲਦਾ, ਖਾ ਕੇ ਵੇਖੀ ਕਿੰਨਾ ਲੱਗਦਾ ਫਰਕ ਸਵਾਦਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ ਚੋਂ, ਰੰਗ ਬਰੰਗੀ ਚਾਨਣੀ ਲੱਗੀ ਸਾਰੇ ਵਿਹੜੇ ਤੇ, ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ, ਯਮਲੇ ਜੱਟ ਦੀ ਤੂੰਬੀ ਵਧੀਆ ਲੱਗਦੀ ਸਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ ਚੋਂ, ਮੰਜੇ ਬਿਸਤਰੇ ਲਿਖਦਾ ਤੇ ਕੋਈ ਸਬਜ਼ੀ ਕੱਟ ਰਿਹਾ, ਦੇਖ ਸ਼ਰੀਕਾ ਬਹਿ ਕੇ ਸਾਰਾ ਲੱਡੂ ਵੱਟ ਰਿਹਾ, ਇੱਕ ਕਹਿੰਦਾ ਜਾ ਚੱਕ ਲਿਆ ਕੈਨੀ ਖੜੇ ਕਮਾਦਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ ਚੋਂ।
ਆ ਕੈਨੀ ਵਾਲੀ ਨਾਂ ਤੇ ਬੜੀਆਂ ਤਾੜੀਆਂ ਮਾਰਦੇ ਯਾਰ ਤੁਸੀਂ, ਇਹ ਛੱਡ ਦਿਓ, ਨਹੀਂ ਚੰਗੀ ਹੁੰਦੀ ਹੈ ਵੈਸੇ। ਨਾਨਕੀਆਂ ਰੰਗ ਬੰਨਿਆ ਦੋ ਤਿੰਨ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰਾਹੁਣੇ ਕਈ ਮੰਜੀਆਂ ਤੋਂ ਰੋੜ ਦਿੱਤੇ।